आज भाई सिले की नहीं मुड़े आया सी भाई आया खानी तनखा असल गल पता बेबे की है जिन्ने पैसे मिलते ना इन्होंने गुजारा कर लो होर नहीं वधाउणी तनखा उन्हें ते तू छड्ड क्यों नहीं दिंदा आख साडा इन्हें च गुजारा नहीं हुंदा गल पता की है बेबे जदों मेरा सेठ गर्म हो जांदा ना अपनी कुड़ी ने पता की आंदा पता की आंदा कहदा तेरा व्याह ना मैं राजू ना कर दूंगा ते मैनू पता ओ मेरा व्याह ना चिंकी ना कर दूंगा मैं इसे करके तनखा दा कहिंदा ही नहीं उहनू ये अंदर की करदा कदों दा बड़े वे बाहर हुण दा ना ही नहीं लैंदा गल सुन इत्थे बैठ की गल आ समान जा बन्नी फिरदा है किथे जाना है टठे खूह च दिहाड़ियां करन चलिया ਬੇਦਿਹਾੜੀ ਇੱਥੇ ਨਹੀਂ ਹੁੰਦੀ ਨਾ ਇਹ ਆਥਣੇ ਸ਼ਾਮ ਨੂੰ ਘਰੇ ਆਜੇ ਰਾਮ ਨਾਲ ਨਾ ਤੈਨੂੰ ਅੱਗੇ ਘਰ ਵਿੱਚ ਕੋਈ ਘਾੜ ਦਿਸਦੀ ਹੈਗੀ ਆ ਆ ਪੂਰੀ ਲਾਈਨ ਲਾ ਕੇ ਰੱਖੀ ਹੋਈ ਆ ਤੂੰ ਘਰਾਂ ਇਹ ਲੱਗਦਾ ਜਿਵੇਂ ਮੱਲਾ ਵੱਸਦਾ ਹੋਵੇ ਨਹੀਂ ਮੈਂ ਮਰ ਜਾਣਾ ਕੀ ਬੋਲੀ ਜਾਂਦਾ ਬੇ ਪੁੱਤਾਂ ਧੀਆਂ ਨੂੰ ਤਾਂ ਦੁਨੀਆ ਤਰਸਦੀ ਹੈ ਤਰਸਦੀ ਇੱਕ ਨੂੰ ਆ ਕੋਈ ਫੌਜ ਨੂੰ ਨਹੀਂ ਤੇਰੀ ਨੂੰ ਤਰਸਦੀ ਹੈਗੀ ਇਹਦੇ ਚ ਮੇਰਾ ਕੀ ਕਸੂਰ ਹੈ ਉਹ ਰੱਬ ਦੀ ਲੱਗੀ ਸੀ ਸੇਲ ਤੇ ਮੈਂ ਉਹ ਤੋਂ ਇੱਕ ਮੰਗਿਆ ਤੇ ਉਹਨੇ ਦੋ ਨਾਲ ਮੁਫਤ ਦੇਤੇ ਕਦੇ ਇੱਕਾ ਕਦੇ ਦੁੱਕਾ ਕਦੇ ਤਿੱਕਾ ਇਹ ਤਾਂ ਸਾਡਾ ਬਾਪੂ ਸ਼ੁਕਰ ਕਰ ਚਲਾ ਗਿਆ ਕਰੋ ਨਹੀਂ ਤਾਂ ਤੂੰ ਚੌਕੇ ਛੱਕੇ ਮਾਰਨ ਨੂੰ ਕਿਹੜਾ ਹੜਦੀ ਸੀ ਇਹਦੇ ਚ ਮੇਰਾ ਕੀ ਕਸੂਰ ਹੈ ਮੈਂ ਰੱਬ ਤੋਂ ਇੱਕ ਮੰਗਿਆ ਨਾ ਦੋ ਦਿਆ ਤੇ ਹਾਂ ਲੈ 100 ਬਣਾਟਾ ਛੱਡ ਕੇ ਤੁਰ ਗਿਆ ਹੱਦ ਹੋ ਗਈ ਕਿੱਡੇ ਬਸ਼ਰ ਮੇ ਜਵਾਕ ਨੇ ਮੈਂ ਤਾਂ ਇਹੀ ਜੁੜਾ ਦੀ ਨਹੀਂ ਕਿਤੇ ਵੇਖਣੀ ਸਭ ਪੁੱਠੇ ਬੋਲਦੇ ਪੁੱਤਖਾਣੇ ਦੇ ਜੰਮੇ ਨੇ ਪਾਲੇ ਨੇ ਮੱਤ ਦਿੱਤੀ ਹੈ ਅੱਗੋ ਕੀ ਕੀ ਸੁਣਾਉਂਦੇ ਨੇ ਸਲੋਕ ਇਹ मेरा खर्चा किवें तुरू फिर बे गल सुन बे अच्छा हुण मैं कौन होगी ते जेड़ा मैं तेनू 9 महीने ढिड च रखे है ते ओदा की मुल जाने वे तां गल सुन जदों भी कोई गल हुंदी है तू यही ताना सुनाउनी है मैं 9 महीने ढिड च रखे मैं 9 महीने ढिड च रखे ते होर मैं की आखा ता मैनू अपने 9 महीने दा किराया दस दे मिस दी रोटी दा दस दे डाक्टर दा भी दस दे नाले बिजली तां है ही नहीं सी 9 महीने नेरे च ही कट्टिया सी तां पंजर किसे थां दे ना हुण तैनूं बोलण दा भी नहीं पता जे खाने दे नूं बेबे ए वी मेरे नाल ही जम्मिया है आहो वे तां ही 9 महीने मैनू भी बेबे पछीड़ के रख्या ਖੁੰਜੇ ਲਾਈ ਰੱਖਿਆ ਸੀ ਜਾਵੇ ਕੰਜਰ ਨਾ ਕਿਸੇ ਥਾਂ ਦੇ ਹੁਣ ਜਾ ਰਾਲਾ ਦੁਕਾਨ ਤੜੀਕਦਾ ਤੈਨੂੰ ਉਹ ਸੱਚ ਮੈਂ ਤਾਂ ਚਿੰਕੀ ਤੇ ਰੋਟੀ ਫੜ ਕੇ ਜਾਣੀ ਸੀ ਸੇਠ ਦੀ ਮੇਰੇ ਆਵਾ ਇੱਧਰ ਨਾ ਤੈਨੂੰ ਆ ਸਾਧ ਬਣੇ ਬਿਨਾਂ ਹੋਰ ਕੰਮ ਨਹੀਂ ਕੋਈ ਆਉਂਦਾ ਸੀ ਨਾ ਸਾਨੂੰ ਤੂੰ ਬੜਾ ਬਣਾਇਆ ਜਿਹੜਾ ਅਸੀਂ ਅਫਸਰ ਲੱਗ ਜਾਂਦੇ ਮੈਂ ਤੂੰ ਮਹੀਨਾ ਮਹੀਨਾ ਤਾਂ ਘਰੇ ਨਹੀਂ ਵੜਦਾ ਮੈਂ ਦੱਸ ਕਿਹਦੀ ਆਸਰ ਜੋ ਓਏ ਮਾਂ ਮੈਂ ਤਾਂ ਲੋਕਾਂ ਦੀ ਲੁੱਟ ਘਸੁੱਟ ਕਰਕੇ ਜਿੰਨੇ ਕੁ ਜੋਗਰਾ ਹੈਗਾ ਤੈਨੂੰ ਕੁਝ ਨਾ ਕੋਈ ਦੇ ਹੀ ਦਿੰਨਾ ਬੇ ਤੁਸੀਂ ਤਾਂ ਮੈਨੂੰ ਬੇਸਹਾਰਾ ਬਣਾਤਾ ਜਿਵੇਂ ਕੋਈ ਮੈਂ ਗਾਂ ਦਾ ਦੁੱਧ ਪੀ ਕੇ ਸੋਟੀ ਮਾਰ ਕੇ ਘਰੋਂ ਕੱਢ ਦਿੰਦੇ ਨਾ ਮੇਰੇ ਨਾਲ ਤਾਂ ਤੁਸੀਂ ਉਹ ਹਾਲ ਕਰਤਾ ਨਾ ਗੱਲ ਸੁਣ ਤੂੰ 8-9 ਜੰਮਤੇ ਆ ਤੂੰ ਮੱਝ ਗਾਂ ਨਾ ਘਾਟਾ ਭਲਾ ਫਿਰ ਮੈਂ ਐਂ ਤੇ ਨਹੀਂ ਆਖਸ ਵੀ ਇਹੋ ਜਿਹਾ ਜਲੂਸ ਕੱਢਦੇ ਫਿਰ ਪੁੱਤ ਖਾਣੇ ਦੇ ਆ ਵੇ ਕੀ ਨਮੂਨਾ ਬਣਿਆ ਫਿਰਦਾ ਜਾ ਦਫਾ ਹੋ ਜਾਓ ਵਗ ਜਾਓ ਜਿੱਧਰ ਜਾਣੇ ਵਜਾ ਵਗ ਜਾਓ ਇੱਕ ਵੀ ਚੱਜ ਦਾ ਨਹੀਂ ਜਿਹਾ ਇਹ ਖਾਣੇ ਦਾ ਲੱਡੂ ਕੱਪੜੇ ਤੋਂਦੀ ਨੂੰ ਅੱਖ ਮਾਰ ਗਿਆ ਡੱਡੂ ਕਿਵੇਂ ਆ ਚੇਲੋ ਤਾਈ ਡਾਕੂ ਪਿਸਤੌਲ ਦਿੱਤਾ ਸੀ ਵੀ ਇਹਨੂੰ ਤੇਲ ਦੇ ਦੇ
जनाब ओदा मैं तेल देके तू फेरता आ की ले फिरदा सारा काजू बादाम पिस्ता दूध सारा जमे डाको नु पंजीरी लाके कोनी हुंदी है तुसी किदा कमाउने हो गल सुन वे जवाक साडे असी जम्मे ते होर भी जम्मांगे तेरा ढिड दुखदा है दस तेनू दिना तू भी कही जाना है दस तू मैनू दिना मैं भी कही जाना है पोते दिया पुत्रा है की कही जाना है आ की करिए ना ए योगा चल रहे है योगा आ परजाई करे है नी ना तू सारा परजाई तो लत्ता कटाऊं जा जहर दे तै दो तीन ब्याह करवा ले ता ओ प्लीज राज मां जी फड़ा हो ते दफाओ मेरे घर चो ओ की होया यार दसदा सी की दुखदा बुआ आ कौन सी जेड़े जबलियां ही मार के गया ओ पुलिस वाला पहला वाला घर वाला जिदे दो जोड़े जम्मे सी इक्के है ते दूजा भंड बनया फिरदा पुआ ते जेड़ा साध बनया सी जिदे नाल कुड़ी जी सी ए कौन सी ओ साध हैगा ना अपना कीनू याद रखा ओ रुड़दू दा ते ओ जेड़ा पिलकू जा कुड़ी बनया फिरदा ओहो अमली दा ले इहनू कुड़ी बनण दी की जरूरत सी अजकल साध ते हकीम है ना जेड़े ए कुड़ियां सेक्रेटरी रखदे ने अपने आप नूं वड्डा विखाउण वास्ते ते नाले जिथे कुड़ियां होण उत्थे लोक फिर मक्खियां नूं इकट्ठे हो जांदे ने ते इन्हां पखंडियां नाल फिर होर कौन रलदी है आप ही कुड़ियां बणे फिरदे ने औखे वेले तां सब साथ छड्ड जांदे आ कोई भी नहीं मां प्यो दी सेवा करनी चाहुंदा मैं की दसां पिछला जमाना तां फिर भी 100 गुणे चंगा सी हुण तां कोई भी नहीं आसरा दिंदा उदों तां बड़ा ही सोहणा टाइम पास हो जांदा सी जदों मैनूं याद आउंदा ना मेरा तां जणी सीत निकलदा तेरे पिछले घर वाले भी चंगे सी हुण तू आ पुलिसिए नूं लै ला ओ पुआ हुण तू रोण लग पी उहनां ने कड़ा वापस आउणा रोवां ना तां की करां नहीं तां तेरे वरगे आखण लग पैंदे नूं वी लै बंदे मरियां तों पूरा नहीं इहते असर पिया लै तू पुलिसिए भावें दारू पींदा सी पर फिर भी 100 गुणे चंगा सी किथे मर गई है कुत्ते वांगू भौंकी जानी है तेरे तीन मोहर च पै गई ना तो सारे वेड़े पंभीरी वांगू घूमी फिरेंगी गल नहीं बात जे तीन मारेगा ना तो दो मैं इथों खावेंगा भी असलों तो यही जी हालत बजू एक तो मैं इतों खावेगा तीन फिर भी घट्टे च रहेगा मूर्खा घट्टे वाला सौदा तो कदे आपा भी नहीं किया गा तू ए कर तू मैनू समान फड़ा मैं आपे बिगा लूंगा तो समान अगर मैं फड़ा नहीं होनी है जे परसों वगू एक धक्का मारा ना तो सारा समान मिनट बिजली दिसजू भी आओ पे तो फिर लड़ती का तो है मैं आपे पका लूंगा आपदिया ते आपे खा लूंगा चुले च भूखा मरी जाऊंगा कदे तक बनूगी पुआ अमली ने चंगा साथ दिता तेरा होर की है ओहो पुआ हुण तू फेर रोण लग पी उहने कड़ा वापस की करा अमली दियां गल्लां नहीं भुलदियां मैनू अमली दा तेरे नाल साल डेढ़ साल रहा होगा हाँ बस इन्ना कु चिर रहा होगा मैं तो घर वाला वह चुनदी हुन्नी है जिहड़ा सारा नौकर वाला कम करे ते तैनू पता ही भी फिर नौकर किन्ना कु चिर कटदे हुंदे गल सुन बे अमलिया सारा दिन नशे खाना खर्चा करी जाना है ते वेला रहने ते इत्थों को कम नहीं हुंदा ओ सारा दिन मैं कम लग्या रहना ओ हले तैनू सबर नहीं आउंदा कलमा लगिया सी उथों आए तुसी कलमा ओ किवें सुन ले तेरे दादे दा व्याह नहीं होया सी उहने आपदे भरा दा पुत गोद लिया तो तेरा प्यो आया फिर तेरे प्यो दे कोई व्याह नहीं सी ਉਹਨੇ ਆਪਦੇ ਭਰਾ ਦਾ ਪੁੱਤ ਗੋਲਿਆ ਤੇ ਤਾਂ ਤੂੰ ਕਿਲ ਲੱਗਿਆ ਮੈਨੂੰ ਆ ਹੁੰਦੀਆਂ ਕਲਮਾਂ
कंडे वाली गर्म गर्म चाह बना लो अमलियो शरीर अमलिया हट जोड़ लगे पा दे भोर हड्ड कहने जुड़ने अपनी चाय नाले तत्ते पानी चुकी फिर यार एवं ना निंदी जा तेन मैं दसा एडी वधिया एडी छास्ती चाह जिंदगी च नहीं थे होनी ए कुछ पाया भी कर और तेनों पता एक रुपये का आंदा की है कि महंगाई है अमली कोई सौंफ के दाने पाया कर कोई इलायची पाया कर कोई अदरक पाया कर कोई चंगी चाह बना के ले आया कर और रुपये हर पा दे जब जब मारी जाना तो सारा दुद्ध लाल के रखता बेशर्म छत चकनी ली है दुद्ध उबल गया की बंब डिग पे बेहोर तेन रोवा और जनानी करके मैं तेरी लिहाज रखी जाना अगला आखू भलवानी विखा मैं फिर भी मरदा आली सोची भावे तेरे मरदा तेरा जेड़ा 10 रुपये का नुकसान करता वह गल सुन कोई नुकसान नहीं होया तो 1 रुपये का पाउडर दुद्ध च घोलिया जेड़ा दुद्ध पाया सी पैसे तो गए बगड़ अमली बकरी भी बनी होंगी है और मैं हौली च तेने चो लिया बे पटमेरी पैने बाकी 9 रुपये कितने रखता हूं ओदा नशा लिया तू कड़ा ढाडे दिनी आ बे मैं तेरे नशे का ठेका लिया बेईमाना दुद्ध चो भी बेईमानी चाह चो भी बेईमानी हर बिच पैसे पैसे खाता रहना मरदा रहना रोल तू भी बहुत नभा गया तेरे नाल मैं भी तेरे को चंगी गल छेड़ी आ जे तू इं ही रोंदी रही तो बुरा हाल हो जूगा तेरा बे मैं यह जे बथेरे ड्रामे करती रही हाँ अरे हाय मर गया ओए तेरा भला होवे सट्टा बार डालिया हाय रब्बा ओए इश्क इश्क ना करया कर देख इश्क दे कारे ओए हाथ पल्ले मेरे कुजली आया है वे छत्र खाले पता ही लगता किथे किथे मार गया साले आने कोई नहीं कोई नहीं की गल हो गई पुलां सट्टा खाई बैठा ओ गल की होनी सी एवं एक्सीडेंट हो गया एक्सीडेंट तो तगड़ा होया लगता यार मैं क्या भाई इश्क में सब कुछ माफ हुंदा है इश्क विच ये की गल गल की होनी है पहला स्वंबर होंदे सीगे ते ब्याह होंदे सीगे वो स्वंबर होंदे है तो जुत्तियां पैदी है ये की गल दस तो सही जो अर्जुन ने तीर चलाया तो द्रौपदी ना ब्याह हो गया अभिषेक ने गाना गाया ते अश्वरी ने ब्याह करा लिया ते मैं हजे अदरू माड़ी सीढ़ी मारी सी उन्हें मां दी धी ने सारा पिंड ही कट्ठा कर लिया फिर तेरा ब्याह हो गया ओ यार तेनू सिरे बन्ने नहीं दिस दे रोड़ू की गल चुप करके तुरा जाना गुस्से है ओए मेरा खेड़ा छड बहुत होगी कि कोई स्वागत करना हजे बाकी है नहीं रुड़दू मैं माफी मांगदी हाँ असल ना मैं मजबूर होकर रौला पाना पै गया जो तक सीटी मारी सी हाँ। एक पिंड की बुढ़ी पन वेखी जाती सी ओ मैं तो तेरे ड्रामे की समझ नहीं आती चल ठीक है जो तू माफी मांगी ली है हाँ। है भी की तो फिर मैं क्या चली गई मगाद्रो मैं तो तेरे मगर आए फिरता है जे बकरी मगर मेमना फिरता होवे अच्छा मैनू लगता जो बकरियां दे सुपने लेंदा छोटा हुंदा बकरियां चारदा रहा होएगा बे गल सुन दे मेमने ने तो बकरी पिछे फिरना ही है कि बकरियां दी मां लगदी है ते मैं को तेरी मां लगदी हां तू ऐ समझ ला जिवें लैला मगर मजनू उन्हें भी सारे ने छत्र ही खाधे है अच्छा रोज एक होर चीज दस हाँ भला जे मैं तो इतों बिछड़ गई हाँ तो फिर तू की करेगा ओहो
होर ही गल्लां करी जन्नी है आपां हुणे तां मिले हैं तू पिछड़नियां गल्लां करी जन्नी कमाल करी जन्नी पर ऊं भी चलो भी ना जाने फिर भी पुछदी तां ना भी तू इहदा जवाब दे एक मेरा यार है मैं उहदे कोल जा वड़ूंगा आदरो मैनू हुण तू दस जे मैं तैथों पिछड़ गया फिर तू की करेंगी फिर ओ जिहड़ा तेरा यार है ना उसे कोल जा के मेरे पूंगी ਮੈਨੂੰ ਤਾਂ ਦਾਜ ਕੋਕੜੂ ਨਹੀਂ ਸਾਹ ਲੈਣ ਦਿੰਦੇ ਗਏ ਓਏ ਗੱਲ ਸੁਣ ਬੇ ਹਾਂ ਆ ਸਾਰੇ ਘਰ ਬਾਰ ਦਾ ਜਵਾਕਾਂ ਦਾ ਖਿਆਲ ਰੱਖੀ ਮੈਂ ਚੱਲੀ ਹਾਂ ਪਾਰਟੀ 'ਤੇ ਅਤੇ ਮੈਂ ਛੇਤੀ ਵਾਪਸ ਆ ਜੂੰਗੀ ਓਏ ਉਹ ਤਾਂ ਠੀਕ ਹੈ ਤੂੰ ਜਾਂਦੀ ਕਾਹਲੀ ਕਰਦੀ ਹੈ ਆਉਣਾ ਤਾਂ ਕਰ ਤੂੰ ਆਪਦੀ ਮਰਜ਼ੀ ਨਾਲ ਹੀ ਹੈ ਠੀਕ ਹੈ ਬਾਬਾ ਜਿਵੇਂ ਆਖੇਂਗੀ ਮੈਂ ਉਵੇਂ ਕਰਨ ਨੂੰ ਤਿਆਰ ਹੈ ਐਂ ਤਾਂ ਖੈਰ ਮੈਨੂੰ ਪਤਾ ਹੈ ਵੀ ਤੂੰ ਮੇਰੇ ਆਖੇ ਲੱਗਦਾ ਹੈ ਜੇ ਮੈਂ ਆਖਾਂ ਨਾ ਚੰਨ ਤੋੜ ਕੇ ਲਿਆ ਦੇ ਤੂੰ ਤਾਂ ਮੇਰੇ ਵਾਸਤੇ ਉਹ ਵੀ ਲਿਆ ਸਕਦਾ ਹੈ ਓਏ ਉਹ ਚੰਦ ਤਾਂ ਠੀਕ ਹੈ ਪਰ ਜਿਹੜੀ ਪਾਰਟੀ 'ਤੇ ਤੂੰ ਚੱਲੀ ਹੈ ਉੱਥੇ ਕੋਈ ਚੌਥਾ ਚੰਦ ਨਾ ਚੜ੍ਹਾਈ ਵੈਸੇ ਤਾਂ ਮੇਰੇ ਮੂਡ ਵਿੱਚ ਸੀਗਾ ਪਰ ਨਾ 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 ਹੁਣ ਤਾਂ ਮੇਰੇ ਵਾਸਤੇ ਤੂੰ ਹੀ ਚੰਨ ਹੈ ਮੇਰਾ ਤਾਂ ਤੂੰ ਹੀ ਚੰਨ ਹੈ ਓਏ ਚੰਦ ਤਾਂ ਠੀਕ ਹੈ ਪਰ ਆ ਤਾਰਾਂ ਨੂੰ ਕੌਲ ਸੰਭਾਲੂ ਬੇ ਹੁਣ ਜ਼ਮਾਨਾ ਬਦਲ ਗਿਆ ਅੱਗੇ ਹੀਰ ਰਾਂਝੇ ਤੋਂ ਮੱਝਾਂ ਚਰਾਉਂਦੀ ਸੀ ਠੀਕ ਹੈ ਅਤੇ ਹੁਣ ਅੱਜ ਕੱਲ੍ਹ ਤਾਂ ਨਾ ਰਾਂਝਿਆਂ ਨੂੰ ਮੱਝਾਂ ਦੀ ਥਾਂ ਰੋਟੀਆਂ ਵੀ ਪਕਾਉਣੀਆਂ ਪੈਂਦੀਆਂ ਨੇ ਜਵਾਕ ਵੀ ਸਾਂਭਣੇ ਪੈਂਦੇ ਨੇ ਘਰ ਦੀ ਸਾਫ਼ ਸਫਾਈ ਵੀ ਕਰਨੀ ਪੈਂਦੀ ਹੈ ਹੁਣ ਬਦਲ ਗਿਆ ਇਹ ਤਾਰਿਆਂ ਨੂੰ ਵੀ ਤੂੰ ਹੀ ਸਾਂਭੀ ਸਮਝ ਗਏ ਆਹੋ ਸਮਝ ਆ ਗਈਆਂ ਤਾਂ ਸਾਰਾ ਕੁਛ ਹੀ ਮੈਨੂੰ ਮੈਨੂੰ ਐਂ ਨਹੀਂ ਸਮਝਦੀ ਵੀ ਮੈਂ ਜਵਾਕ ਸੰਭਾਲਾਂ ਜਾਂ ਘਰ ਦਾ ਕੰਮ ਕਰਾਂ ਮੈਨੂੰ ਤਾਂ ਇਹ ਨਹੀਂ ਸਮਝ ਨਹੀਂ ਆਉਂਦੀ ਕਿ ਫੱਫੇ ਕੁੱਟਣੀ ਸੀ ਹੀਰ ਆਖਦੀ ਰਾਂਝਾ ਕੌਣ ਰੱਖੇ ਮੱਝਾਂ ਮੈਨੂੰ ਜਵਾਕਾਂ ਦੀ ਸੰਭਾਲ ਤੇ ਲਾ ਦਿੱਤਾ ਵੇ ਰੋਟੀ ਚਾਹ ਤੋਂ ਜਦੋਂ ਮੈਨੂੰ ਵੇਲੂ ਮਿਲਦੀ ਕੰਮ ਲੀੜਿਆਂ ਅਤੇ ਪਾਂਡਿਆਂ ਦਾ ਸਮਾ ਦਿੱਤਾ ਕਹਿੰਦੀ ਚੋਰੀ ਤਾਂ ਹੁਣ ਤੈਨੂੰ ਕਿੱਥੋਂ ਦੇਈਏ ਸੁੱਕੇ ਟੁਕੜਿਆਂ 'ਤੇ ਮੈਨੂੰ ਗਿਜਾ ਦਿੱਤਾ ਵੇ ਉੱਤੋਂ ਰੱਖਦੀ ਲੱਤ 'ਤੇ ਦਿੰਦੀ ਤਾਨਾ ਕਹਿੰਦੀ ਤੇਰੇ ਖਾਨਦਾਨ ਵਿੱਚ ਤੈਨੂੰ ਵਿਆਹ ਦਿੱਤਾ ਬੈ ਜੋ ਰਾਵਣਾ ਆਪ ਤਾਂ ਤੁਰ ਕੇ ਸਿਆਪਾ ਮੇਰੀ ਜਾਨ ਨੂੰ ਪਾ ਗਈ ਇਹ ਉਹਦਾ ਕੀ ਪਤਾ ਫੱਫੇ ਕੁੱਟਣੀ ਦਾ ਕਦੋਂ ਆਊ ਕਦੋਂ ਨਾ ਆਊ ਬਹਾਨਾ ਹੀ ਭਾਲਦੀ ਰਹਿੰਦੀ ਹੈ ਬਾਹਰ ਜਾਣ ਦਾ ਉਹ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨੇ ਰੋਟੀ ਬਣਾ ਕੇ ਕਿਵੇਂ ਖਵਾਵਾਂ ਅਤੇ ਕਿਵੇਂ ਪਾਵਾਂ ਤਾਂ ਦੇਣੀ ਹੈ ਸਕੀਮ ਹੀ ਲੜਾਉਣੇ ਜੇ ਬਣਦੀ ਹੈ ਗੱਲ ਤਾਂ ਮਗਾ ਜਵਾਕੋ ਗੱਲ ਸੁਣੋ ਵੀ ਜਿਹਨੇ ਰੋਟੀ ਖਾਣੀ ਹੈ ਉਹ ਤਾਂ ਇੱਥੇ ਬਹਿ ਜਾਓ ਅਤੇ ਜਿਹਨੇ ਪੰਜ ਰੁਪਈਏ ਲੈਣੇ ਹੈ ਉਹ ਜਾ ਕੇ ਕਮਰੇ ਸਮਝੋ ਹਾਂ ਹਾਏ ਹਾਏ ਵਾਹ ਜੀ ਵਾਹ ਬੜੇ ਹੁਸ਼ਿਆਰ ਜਵਾਕ ਹੈ ਬਈ ਕਮਾਲ ਹੋ ਗਈ ਇਹਦਾ ਸਕੀਮ ਪਾਸ ਹੋ ਗਈ ਖਰ ਓਏ ਨਾਲੇ 20-25 ਰੁਪਏ ਦਾ ਸਰ ਗਿਆ ਅਤੇ ਨਾਲੇ ਆਟਾ ਬਚ ਗਿਆ ਕਮਾਲ ਦੀ ਗੱਲ ਹੈ ਯਾਰ ਹਾਲ ਹੈ ਬਈ ਸਬਜ਼ੀ ਵੀ ਤਿਆਰ ਹੈ ਅਤੇ ਰੋਟੀਆਂ ਵੀ ਤਿਆਰ ਹੈ ਹੁਣ ਜਵਾਕਾਂ ਨੂੰ ਠਾਕੇ ਕਿਉਂਕਿ ਉਹਨਾਂ ਸਕੂਲ ਵੀ ਜਾਣਾ ਹੋਊਗਾ ਅਤੇ ਸਭ ਤੋਂ ਵੱਡੀ ਚਿੰਤਾ ਤਾਂ ਉਹ ਹੈ ਜਿਹੜੇ ਮੈਂ ਰਾਤ ਫੋਕਰ ਪੁਣੇ 'ਚ ਉਹਨਾਂ 5-5 ਰੁਪਏ ਦਿੱਤੇ ਸੀਗੇ ਉਹ ਵੀ ਬਣਾਉਣੇ ਹੈ ਹਾਂ ਉਹਨਾਂ ਨੂੰ ਠਾ ਮੈਂ ਰੱਖ ਕੇ ਕਰੋ ਉਹ ਕਮਾਲ ਹੋ ਗਈ ਸਾਰਾ ਰਾਤ ਤੂੰ ਐਵੇਂ ਹੀ ਫੂਕ ਚਾ ਕੇ 5-5 ਰੁਪਏ ਦੇ ਇਹਨਾਂ ਨੂੰ ਦੇ ਬੈਠਾ ਪਰ ਹੁਣ ਇਹਨਾਂ ਤੋਂ ਪੁੱਠੇ ਕਿਵੇਂ ਲੱਗੇ ਇਹ ਸੋਚ ਕੇ ਹਾਂ ਠੀਕ ਹੈ ਮਗਾ ਬੱਚੋ ਤੁਹਾਨੂੰ ਭੁੱਖ ਲੱਗੀ ਹੋਣੀ ਹੈ ਤੁਸੀਂ ਮਿੱਠੀ ਚੀਜ਼ ਵੀ ਖਾਣੀ ਹੋਣੀ ਹੈ
ओ जिन्हें जिन्हें खानी है मैनू 5-5 रुपये फड़ा दो। हाँ ठीक है। आ गया लोट कड़ा था। बे गल सुन रहा कित्थे है, इधर आ माड़ा जा। अच्छा मेरे भी नहीं वेख के दस पहला मैं तेनू कह जी लगती है। अज लिपस्टिक लाई है। लगती है तू? ओए सारा दिन ता तू मैनू कोलू दे बल तंग जोड़ी रखदी है। कदे बौकर मांज ला, कदे भांडे मांज ला, कदे जवाक चक ला। ओए मगा दोस्त गे, मैं ता तेनू ही समझ के लेके आया सीगा। ओए तू ता सहवा दी मां निकली मां। बेड़ा मिठे वाला। हां ता मैं हीर ही, पर मैं नवे जमाने दी हीर हां। जिमे ओहो वेखो, जे किते मैं सस्सी दी था हुंदी ना, हां ते मैं थोड़ा च थोड़ा रुलती मरदी सां। मैं तो करती मौज ऐश, आपे पुनू रुलदा रहिंदा रेत्या विच। आहो तैनू कड़ा शर्म है, कोई होर पुनू करके बह जांदी। ओ तो मही वाल जी देख लै, किनारे ते खड़ा रहिंदा आप तां, ते ओ किड्डी मूर्ख सी सोहणी, रोज दरिया पार करदी। जे किते ओहदी थां मैं हुंदी, मैं किनारे ते खड़दी, ते मही वाल तां लवाउंदी गेड़े वी तूं कर पार। ऐ तां तूं बहुत अस्त्र है, उहदे डरदे डुबदे होर मही वाल कर लैंदी। तूं मैनूं की समझ लै। गल सुन बे, जे तेनू भी मैं उस तरह दरिया दे विच ना ना डुबोया, ते मैनू तू अतरो ना समझी। ओ ये तां मैनू पहले ही पता है, जेड़े पशु नू रसा चबन दी आदत पै जे ओ काणू हटदा है। तू पहले ही कोई होर भाई बैठी होएगी। बे गल सुन बे, तेनू पता तां है भी मैं सूट मगरों बदलदी हां, ते बंदा पहला बदल दिंदी है। तू चुप करके जेड़े तेरी ड्यूटी घर दे कम दी लगी ना, ओ करदा रहा कर। विच दखल देण दी लोड़ नहीं, मैं तैनू दस्सां नहीं तेरे वर्गे 50 बुद्धू फद्दे मेरे पिछे, समझ गए? खनी को बारची ने खड़ा होवे। शर्म शर्मी ला रखी है ने। कोई नहीं टोकरे ही लेकिन मोटरसाइकिल लेके जा। पाई आदा साइकिल है, साइकिल अब मोटरसाइकिल किथे है? बारी बरसी खटने गया सी, खटके लंदा लड्डू। आए आए कपड़े तोंदी नू अक मार गया बड्डू। किवें यार चलो ताई। टोल जगीरो दा दस दूजी दिया मैं लत्ता बाड़ देंगी। डार्लिंग व्हाट्स लत्ता बाड़ चूं? ओए कहंदी आ वे अंदर चलो अंदर। पंजीरी लाके गोनी हुंदी है। तुसी किद्दां कमाउंदे हो? गल सुन वे जवाक साडे, असीं जम्मे ते होर भी जम्मांगे। तेरा ढिड दुखदा है? ओ दस तेनू दिना तू भी कही जाना है? बस तू मैनू दिना मैं भी कही जाना है? होते दे आ पुत्रा ए की कही जाना है? ओ आ की करिए ना? ए योगा चल रहा है, योगा आ परजाई कर रहा है नहीं ना? तू सारा परजाई तो लत्ता कटाऊं जा। ਵੇਖੀ ਕਿਤੇ ਮੈਨੂੰ ਅੱਧ ਵਿੱਚ ਵਾਲੇ ਨਾ ਛੱਡ ਜਾਵੀਂ। ਜੱਟ ਦੇ ਪੁੱਤ ਨਾਲ ਯਾਰੀ ਲਾਈਏ, ਅਜੇ ਵੀ ਡਰੀ ਜਾਨੀ ਹੈ? ਕੋਈ ਬੁੱਕੀ ਕੀ ਟੈਨਸ਼ਨ ਹੈ? ਥੱਪੜ ਮਾਰੂ ਸਾਲੇ ਦੇ। ਲੈਂਬੋ ਲੈਂਬੋ ਫਰੇ ਹਟ। ਹਾਂ ਹਾਂ ਮੈਂ ਪਾਗਲ ਹੋ ਗਿਆ, ਮੈਂ ਪਾਗਲ ਹੋ ਗਿਆ। ਕੀ ਲੈਣਾ ਹੈ ਜੀ? ਭਾਵੇਂ ਜ਼ਹਿਰ ਦੇ ਦੇ ਜੇ ਤੈਂ ਦੋ ਤਿੰਨ ਵਿਆਹ ਕਰਵਾ ਲੇ ਤਾਂ। ਓ ਪਲੀਜ਼ ਰਾਜ। ਮਾਂ ਜੀ ਫੜਾ ਹੋ ਤੇ ਦਫਾਓ ਮੇਰੇ ਘਰ ਚੋਂ। ਓ ਕੀ ਹੋਇਆ ਯਾਰ, ਦੱਸਦਾ ਸਹੀ ਕੀ ਦੁਖਦਾ? ਹਾਂ ਬਈ ਅੱਜ ਤੈਨੂੰ ਮੁਹਾਵਰੇ ਤੇ ਕਹਾਵਤਾਂ ਬਾਰੇ ਪੁੱਛਦੇ ਆ। ਠੀਕ ਆ ਜੀ। ਦੱਸੋ ਮੂੰਹ ਵਿੱਚ ਪਾਣੀ ਭਰਿਆ ਹੋਣਾ। ਹਾਂ ਤੂੰ ਦੱਸ। ਮਾਸਟਰ ਜੀ ਜਦੋਂ ਟੂੜੀ ਨੂੰ ਮੂੰਹ ਲਾ ਲਈਏ ਨਾ ਜੀ, ਉਦੋਂ ਮੂੰਹ ਵਿੱਚ ਪਾਣੀ ਭਰ ਆਉਂਦਾ ਜੀ। ਹਾਂ ਮਿਲਦਾ ਜੁਲਦਾ ਠੀਕ ਹੀ ਲੱਗਦਾ। ਹਾਂ ਬਈ ਦੱਸੋ ਆਪਣੇ ਕੀਤੇ ਦੇ ਪਾਣੀ ਫੇਰਨਾ, ਤੂੰ ਦੱਸ। ਮਾਸਟਰ ਜੀ ਜਦੋਂ ਆਪਾਂ ਲੈਟਰਿੰਗ ਕਰਕੇ ਉੱਤੇ ਪਾਣੀ ਡੋਲਦੇ ਹਾਂ ਨਾ ਜੀ, ਉਹਨੂੰ ਕਹਿੰਦੇ ਆ ਜੀ ਕੀਤੇ ਕਿਰਾਏ 'ਤੇ ਪਾਣੀ ਫੇਰਨਾ ਜੀ। ਉਹ ਵਾਹ ਤੁਹਾਡੇ, ਅੱਜ ਤਾਂ ਸਾਰੇ ਹੀ ਦੱਸੀ ਜਾਂਦੇ ਆ। ਤੁਹਾਡੇ ਬਣਾਏ ਆ ਜੀ।
अगे दसो वंगा छनकाउणियां तू दस भाई। मास्टर जी कुड़दे तां नहीं जी? जदों मास्टर जी आंटी ने ना जी तुहानूं धक्का मारिया सी ना जी उदों उहनां दीआं वंगां छनक गईआं सी जी। मैं छनकाउणा तेरीआं वंगां साले छनकीआं वंगां हसदा तू हसदा कल चाह भी तू घट ही लिया। मैं दसा जी ये आउंदा आउंदा ही पी गया सी जी नाले डोलू नू मूंह ला के पीती जी इहने। मैं दसदा तैनू हाँ ये तो वधिया दुध च पत्ती पा के लिया सी। मैं दसा जी कल ना इन्हां दा दुध ना बिल्ली जूठा कर गई सी जी ते इहदी मम्मी ने ना डोलन की बजाय सारा ही चाह च पाता जी। तू तो सब ना नलाया लिख लिया उल्लू का पट्ठा तो मैनू क्यों पाया पटवारी नू गल दिंदे अज सारा दिन कन्न फड़ाऊंगा नलायक ना होवे तां। तुआ तेरी जवानी वेले तां लहरां बहरां सन ते होर मैं तां बहुत पैसे कमाए एक दफ्तर भी खोल रख्या सी भावे उत्थे मकाना बुक करो जागो बुक करो गीत बुक करो बहुत लोग आउंदे सी बहुत कमाई कीती मैं। जिवें अड्डो अड्डी मुल्कां दे विच ड्राइवरां दे गड्डी चलाउण दे अड्डो अड्डी तरीके ते सूल हन जिवें जापान दे विच हॉर्न वजाउणा पाप समझिआ जांदा तेरा इस बारे की ख्याल है? मेरा तो ख्याल है भी हॉर्न बजाए बिना पता नहीं लगना भी गड्डी नवी है कि पुरानी। तुसी एक जनानी हो तुहाडे अनुसार एक जनानी नू सफल ड्राइवर बनने लई की जरूरी है? मेरा तो ख्याल है भी उहनू ड्यूटी ते जाण तो पहला पूरा लिपस्टिक ला के मेकअप करके पूरा आर शिंगार करके फिर उसते स्टेयरिंग ते बैठना चाहिए। ये क्यों जरूरी है? ये जरूरी इस वास्ते है कि भी जे औरत जनानी मतलब ड्राइवर होवे ते पूरा ओदे मेकअप कीता होवे आर शिंगार कीता होवे तो पहली चीज़ तो यह है भी बस सवारियां नाल पूरी फुल हो जूगी जवान तो जवान बुढ़े भी चढ़नगे उन वेखण दे मारे। तो दूजी गल यह भी है भी जिहड़ी गड्डी पिछों आउंदी होगी वह ड्राइवर भी उस ड्राइवर जनानी नूं वेखण दा मारा गड्डी बराबर लाऊ स्वाद लैण दा मारा ते उन्हें गड्डी गाह नहीं टपाउणी क्योंकि उन्हें तो वेखना उस नूं ते जदों मूहरों को गड्डी आउंदी होऊ वह फिर उस गड्डी दे पिछे कर लूगा ते पिछे कर लू जिहड़ा अगे अड्डा आऊगा वह तो खड़िया सवारियां सारियां उस नूं मिल जाणियां जिहदी ड्राइवर वह जनानी है आ फायदा हुंदा है। ते होर की असूल ने? असूल यही है भी गड्डी दे विच डैक लग्या हुआ होवे ते एक हाथ च फड़िया होवे मोबाइल ते दूजे हाथ च होवे रुमाल मतलब है भी बारी बारी मेकअप ठीक करने वास्ते ते क्योंकि ड्राइवर को बस यही टाइम होंगे स्वाद लैन का ना वह डैक सुनूंगा तो नाले मतलब आपका मेकअप ठीक कर दारू सी ससू सा वेखदा रू मोबाइल कर दारू स्वाद लेंदा रू टाइम पास हों रहा। स्टेयरिंग क्यों संभालते हो? स्टेयरिंग सामना कितने याद रहा ये तो बस रब ही रखे। आम तौर पर देखिए कि ड्राइवर गड्डी नूं उस कार दे पिछे लाउंदे आ जिहदे पिछे सोहणी जिही जनानी बैठी होवे तुहाडा उस बारे की ख्याल? मेरा ख्याल कुछ वखरा ही है मैं तां गड्डी उस गड्डी पिछे लाऊंगी जिहदे विच इक पूरा सोहणा जिहा जवान बैठा होवे। मोटरसाइकिल कित्थे है? सारी बरसी खत्म गया सी खक्के लैंदा लड्डू आए आए कपड़े तोंदी नू अक मार गया डड्डू किवें अज लो ताई टोल जगीरो दा दस बुच्ची दियां मैं लत्तां बढ़ देंगी डार्लिंग व्हाट्स लत्तां बढ़ चूं ओए कहंदी आ भी अंदर चलो अंदर जवाक साडे असीं जम्मे ते होर भी जम्मांगे
तेरा ढिड दुखदा है? ओए दस तेनू दिना तू भी कही जाना है? बस तू मैनू दिना मैं भी कही जाना है? ओते दे आ पुत्रा ए की कही जाना है? ओए आ की करिया ना? ए योगा चल रहा है, योगा आ परजाई कर रहा है नी? ना तू सारा परजाई तो लत्ता कटाउंदा है? ਵੇਖੀ ਕਿਤੇ ਮੈਨੂੰ ਅੱਧ ਵੀ ਚਲੇ ਨਾ ਛੱਡ ਜਾਵੀਂ। ਜੱਟ ਦੇ ਪੁੱਤ ਨਾਲ ਯਾਰੀ ਲਾਈ ਏ, ਅਜੇ ਵੀ ਡਰੀ ਜਾਨੀ ਏ? ਕੋ ਬੁੱਕੀ ਕੀ ਟੈਨਸ਼ਨ ਹੈ? ਥੱਪੜ ਮਾਰੂ ਸਾਲੇ ਦੇ। ਲੈਂਬੋ ਲੈਂਬੋ ਪਰੇ ਹਟ। ਹਾਂ ਹਾਂ ਮੈਂ ਪਾਗਲ ਹੋ ਗਿਆ, ਮੈਂ ਪਾਗਲ ਹੋ ਗਿਆ। ਕੀ ਲੈਣਾ ਹੈ ਜੀ? ਭਾਵੇਂ ਜ਼ਹਿਰ ਦੇ ਦੇ। ਜੇ ਤੈਂ ਦੋ ਤਿੰਨ ਵਿਆਹ ਕਰਵਾ ਲੇ ਤਾਂ। ਓ ਪਲੀਜ਼ ਰਾਜ। ਮਾਂ ਜੀ ਖੜਾ ਹੋ ਤੇ ਦਫਾਓ ਮੇਰੇ ਚੱਕ ਚੋਂ। ਓ ਕੀ ਹੋਇਆ ਯਾਰ, ਦੱਸਦਾ ਸਹੀ ਕੀ ਦੁਖਦਾ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਈ, ਆਓ। ਅਤਰੋ ਦਾ ਦਫ਼ਤਰ ਇਹੀ ਹੈ ਜੀ? ਇਹੋ ਹੀ ਹੈ ਭਾਈ, ਮੈਂ ਹੀ ਅਤਰੋ। ਆਓ ਦੱਸੋ, ਬਹਿ ਜਾਓ। ਹਾਂ ਦੱਸੋ ਭਾਈ, ਕਿਵੇਂ ਆਉਣਾ ਹੋਇਆ? ਮਕਾਨ ਬੁੱਕ ਕਰਾਉਣੀ ਹੈ ਜੀ। ਅੱਛਾ ਅੱਛਾ ਜੀ, ਆਇਆਂ ਨੂੰ ਤੇ ਭਲਾ ਮਕਾਨ ਕਿਹੋ ਜਿਹੀ ਚਾਹੀਦੀ ਹੈ ਮਾੜਾ ਜਿਹਾ, ਮੈਨੂੰ ਐਂ ਦੱਸੋ। ਤੁਹਾਨੂੰ ਕਿਸਮ ਦਾ ਕੀ ਮਤਲਬ ਹੋਇਆ ਜੀ? ਮੈਂ ਤਾਂ ਸਮਝਿਆ ਨਹੀਂ। ਇਹ ਮੈਂ ਸਮਝਾਉਂਦੀ ਹਾਂ ਭਾਈ ਤੈਨੂੰ, ਵੀ ਇੱਕ ਬੁੜੀ ਉਹਨਾਂ ਦੇ ਵਿੱਚ ਲੀਡਰ ਹੋਊਗੀ, ਉਹ ਮੂਹਰੇ ਬੋਲੂਗੀ, ਦੂਜੀਆਂ ਸਾਰੀਆਂ ਪਿੱਛੇ ਬੋਲਣਗੀਆਂ, ਸਾਰਾ ਫਿਰ ਜਵਾਬ ਸਵਾਬ ਕਰਨੇ। ਇਹ ਕਈ ਕਿਸਮ ਦੀਆਂ ਮਕਾਨਾਂ ਹੁੰਦੀਆਂ ਨੇ, ਵੀ ਤੁਹਾਨੂੰ ਕਿਹੋ ਜਿਹੀ ਚਾਹੀਦੀ ਹੈ ਉਹ ਦੱਸੋ। ਇਹਨਾਂ ਗੱਲਾਂ ਦਾ ਕੀ ਮਤਲਬ ਹੈ ਜੀ? ਉਹ ਐਂ ਐਂ ਤੈਨੂੰ ਮੈਂ ਦੱਸ ਦਿੰਦੀ ਹੈ, ਵੀ ਇੱਕ ਐਂ ਕਹੂਗੀ, ਉਹ ਤੈਨੂੰ ਜਾਂਦੇ ਨੂੰ ਪੁੱਛ ਲਾਂ ਵੇ, ਹਏ ਮੇਰਾ ਜੇ ਸਹੁਰੇ ਦਿਆ ਪੁੱਤਾ ਪੈ ਗਿਆ ਵੇ ਕਿਹੜੇ। ਫਿਰ ਦੂਜੀਆਂ ਮਗਰ ਬੋਲਣੀਆਂ ਹੁੰਦਾ ਭਾਈ, ਬਹੁਤ ਕੁਛ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਉਹ ਭਾਈ ਇਹਦੇ ਵਿੱਚ ਕਾਇਰ ਦੂਰ ਵੀ ਹੁੰਦੀ ਹੈ, ਜਵਾਬ ਸਵਾਬ ਇੰਨੇ ਹੁੰਦੇ ਨਾ, ਤੈਨੂੰ ਮੈਂ ਕੀ ਦੱਸਾਂ। ਜਿਹੜੀ ਸਾਹਮਣੇ ਵਾਲੀਆਂ ਬੁੜੀਆਂ ਮਕਾਨ ਹੋਊਗੀ, ਉਹ ਜਿਹੜੀ ਗੱਲ ਕਹਿਣਗੀਆਂ, ਫਿਰ ਇਹ ਉਹਦਾ ਜਵਾਬ ਦੇਣਗੀਆਂ, ਪੂਰਾ ਉਹ ਜਵਾਬ ਦੇਣਾ ਪੈਂਦਾ। ਬਸ ਜੀ ਮਕਾਨ ਵਧੀਆ ਹੋਵੇ। ਅਤੇ ਫਿਰ ਤੂੰ ਭਾਈ ਐਂ ਕਰ, ਤੂੰ ਮੇਰੇ ਨਾਲ ਠੇਕਾ ਕਰ। ਠੇਕੇ ਦੇ ਵਿੱਚ ਨਾ ਸਾਰੀ ਜ਼ਿੰਮੇਵਾਰੀ ਮੇਰੀ ਹੋਊਗੀ, ਵੀ ਕਿਹੋ ਜਿਹੀ ਮਕਾਨ, ਕਿੰਨੀਆਂ ਬੁੜੀਆਂ, ਕਿਵੇਂ ਜਵਾਬ ਸਵਾਬ ਕਰਨਾ, ਸਭ ਜ਼ਿੰਮੇਵਾਰੀ ਮੇਰੀ ਤੇਰੇ ਸਿਰੋਂ ਭਾਰ ਲੈ ਜੂਗਾ, ਅਤੇ ਤੂੰ ਮਕਾਨ ਠੇਕਾ 'ਤੇ ਫੜਾ ਮੈਨੂੰ ਸਾਈ। ਬਸ ਹੁਣ ਤੂੰ ਜਾ, ਅਤੇ ਬਾਕੀ ਸਾਰਾ ਕੰਮ ਮੇਰਾ, ਮੇਰੀ ਜ਼ਿੰਮੇਵਾਰੀ ਹੈ, ਮੈਂ ਆਪੇ ਕਰੂੰਗੀ ਸਾਰਾ ਕੰਮ, ਠੀਕ ਹੈ? ਸ਼ਾਬਾਸ਼, ਅੱਜ ਤਾਂ ਦਿਨ ਭਾਗਾਂ ਵਾਲਾ ਚੜਿਆ ਹੈ, ਮੱਥੇ ਲਾਵਾਂ। ਹੁਣ ਮੈਂ ਪੱਟ ਦੂੰਗੀ ਭਰਥੂ ਇਹੋ ਜਿਹੀਆਂ ਬੁੜੀਆਂ ਲਿਆਉਂ ਇਕੱਠੀਆਂ ਕਰਕੇ। ਅੱਛਾ ਹਾਂ, ਹੁਣ ਮੈਨੂੰ ਦੱਸ ਸਾਰੀ ਗੱਲ ਕੀ ਹੋਈ। ਬੇਬੇ ਅੱਜ ਜਦੋਂ ਮੈਂ ਚਿੰਕੀ ਘਰੇ ਗਿਆ ਸੀ ਨਾ, ਤਾਂ ਮੈਨੂੰ ਚਿੰਕੀ ਨੇ ਬੁਲਾਇਆ ਸੀ। ਸਾਰਾ ਦਿਨ ਚਿੰਕੀ ਚਿੰਕੀ ਦਾ ਖੜਾ ਨਹੀਂ ਛੱਡਦਾ, ਗਾਹਾਂ ਗੱਲ ਦੱਸ ਕੀ ਹੋਈ। ਨਹੀਂ ਬੇਬੇ, ਜਦੋਂ ਮੈਂ ਉਹਨਾਂ ਦੇ ਘਰੇ ਗਿਆ ਨਾ, ਮੈਨੂੰ ਕਹਿੰਦੀ ਆਲਾ ਰੋਟੀਆਂ ਖਾ ਲਾ, ਮੈਨੂੰ ਪਹਿਲੀ ਵਾਰ ਵੀਰਾ ਕਹਿ ਕੇ ਬੁਲਾਇਆ। ਤੇ ਪੁੱਤ ਖੜੀ ਤੇ ਜੰਗਰਾ, ਫਿਰ ਕੀ ਹੋ ਗਿਆ ਜੇ ਤੈਨੂੰ ਵੀਰਾ ਕਹਿੰਦਾ ਨਾ? ਹੈ ਨਹੀਂ ਬੇਬੇ, ਤੈਨੂੰ ਨਹੀਂ ਪਤਾ, ਅੱਜ ਉਹਨੇ ਮੈਨੂੰ ਵੀਰਾ ਕਹਿਣਾ, ਤੇ ਕੱਲ ਮੈਨੂੰ ਘਰ ਵਾਲਾ ਵੀ ਕਹੂਗੀ। ਅੱਛਾ, ਮੈਨੂੰ ਲੱਗਦਾ ਤੈਨੂੰ ਇਸ਼ਕ ਹੋ ਗਿਆ ਚਿੰਕੀ ਨਾਲ। ਆ ਬੀਬੀ, ਅੱਛਾ ਹੁਣ ਆਏ ਕਰ, ਗੱਲ ਸੁਣ ਗੱਲ। ਆ ਬੇਬੇ, ਉੱਥੇ ਨਾਲੇ ਤੈਨੂੰ ਰੋਟੀਆਂ ਪਈਆਂ ਜਾ ਕੇ ਆਪ ਖਾ ਲਾ। ਅੱਛਾ, ਤੇ ਨਾਲੇ ਉਹਨਾਂ ਨੂੰ ਉਹ ਭੰਡ ਜਿਹੜਾ ਕੰਮ ਭੰਡ ਦਾ ਕਰਦੇ ਫਿਰਦੇ ਨਾ, ਆ ਜਾਣਗੇ ਖਾ ਲੈਣਗੇ, ਉਹਨਾਂ ਨੂੰ ਵੀ ਖਵਾ ਦੀ ਜਾ। ਚੰਗਾ, ਹਾਂ ਉਹਨਾਂ ਨੂੰ ਖਵਾ ਦੀ ਜਾ, ਖਾ ਲੈ ਬੇਬੇ। ਮੇਰੀ ਚਿੰਕੀ, ਉਹ ਪੰਡਾ ਬੜਾ ਰਸ਼ ਆ, ਲੱਗਦਾ ਕੋਈ ਮੇਲਾ ਲੱਗਿਆ। ਉਹ ਨਹੀਂ ਪੰਡਾ, ਉਹ ਇਹ ਤਾਂ ਹੜ ਪੀੜਤਾਂ ਦਾ ਕੈਂਪ ਲੱਗਿਆ। ਅੱਛਾ, ਹੜ ਪੀੜਤਾਂ ਦਾ ਕੈਂਪ ਲੱਗਿਆ? ਹਾਂ ਪੰਡਾ। ਚੱਲ ਪੰਡਾ ਕੋਈ ਬੋਲੀ ਸੁਣਾ। ਲੈ ਪੰਡਾ ਸੁਣ। ਹਾਂ, ਇੱਧਰ ਕਣਕਾਂ, ਇੱਧਰ ਕਣਕਾਂ, ਇੱਧਰ ਕਣਕਾਂ, ਇੱਧਰ ਕਣਕਾਂ। ਮੈਂ ਕਿਹਾ ਇੱਧਰ ਕਣਕਾਂ, ਇੱਧਰ ਕਣਕਾਂ। ਅੱਛਾ, ਇੱਧਰ ਕਣਕਾਂ, ਇੱਧਰ ਕਣਕਾਂ। ਉਹ ਮੈਂ ਕਿਹਾ ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ, ਕਣਕਾਂ ਵਿੱਚ ਬਟੇਰਾ। ਉਹ ਤੁਹਾਡੇ ਬੁੜੇ ਦੇ ਗਲ ਵਿੱਚ ਗੂਠਾ, ਬਾਕੀ ਟੱਬਰ ਮੇਰਾ। ਪੰਡਾ ਮੈਂ ਸੁਣਿਆ ਤੁਸੀਂ ਛੋਟੀ ਕੁੜੀ ਦਾ ਵਿਆਹ ਕਰਤਾ। ਵਿਆਹ ਕਰਤਾ? ਬੜੇ ਵੱਡੇ ਘਰ ਵਿਆਹ ਕੀਤਾ। ਬੜਾ ਵਧੀਆ ਵੱਡਾ ਘਰ ਲੱਭਿਆ? ਬਹੁਤ ਵੱਡਾ ਘਰ ਲੱਭਿਆ। ਬੜਾ ਕੁਛ ਦਿੱਤਾ? ਬੜਾ ਕੁਛ ਦਿੱਤਾ ਪੰਡਾ। ਕੀ ਕੀ ਦਿੱਤਾ ਪੰਡਾ? 40 ਚਮਚੇ, 40 ਕੌਲੀਆਂ, 40 ਚਮਚੇ, 40 ਕੌਲੀਆਂ, 40 ਮੇਜ਼, 40 ਮੇਜ਼, 40 ਪ੍ਰਾਂਤਾਂ, 40 ਪ੍ਰਾਂਤਾਂ। ਪੰਡਾ ਇੰਨਾ ਸਮਾਨ ਕਿੱਥੋਂ ਦਿੱਤਾ? ਪੰਡਾ ਦੇਣਾ ਕਿੱਥੋਂ ਸੀ? ਇੱਧਰੋਂ ਟੈਂਟ ਆਇਆ, ਗਾਂ ਤੋਰਦਾ। ਲੈ ਵੀ ਪੰਡਾ ਮੈਂ ਤੈਨੂੰ ਇੱਕ ਗੱਲ ਸੁਣਾਵਾਂ। ਹਾਂ ਸੁਣਾ। ਪੰਡਾ ਇੱਕ ਨਾ ਮੈਂ ਰੇਲ ਦੀ ਪਟੜੀ ਤੇ ਲੰਬਾ ਪੈ ਗਿਆ। ਅੱਛਾ, ਰੇਲ ਦੀ ਪਟੜੀ ਤੇ ਲੰਬਾ ਪੈ ਗਿਆ? ਬਿਲਕੁਲ ਪੰਡਾ, ਲੰਬਾ ਪੈ ਗਿਆ। ਪੰਡਾ ਫਿਰ ਤੈਨੂੰ ਡਰ ਨਹੀਂ ਲੱਗਾ? ਨਾ ਪੰਡਾ, ਮੈਨੂੰ ਡਰ ਲੱਗਣਾ ਸੀ। ਜੇ ਤੇਰੇ ਤੋਂ ਰੇਲ ਗੱਡੀ ਟੱਪ ਜਾਂਦੀ ਫੇਰ? ਪੰਡਾ ਮੇਰੇ ਉੱਤੋਂ ਦੀ ਪਹਿਲਾਂ ਏਡਾ ਵੱਡਾ ਜਹਾਜ਼ ਟੱਪੇ, ਉਹਨਾਂ ਨਹੀਂ ਕੁਛ ਹੋਇਆ, ਕੀ ਕਰਾਂ?
ਲੈ ਵੀ ਪੰਡਾ ਮੈਂ ਤੈਨੂੰ ਇੱਕ ਗੱਲ ਸੁਣਾਵਾਂ। ਹਾਂ ਸੁਣਾ ਪੰਡਾ। ਪੰਡਾ ਮੈਂ ਬੱਸ 'ਚ ਚੜਿਆ। ਤੂੰ ਬੱਸ 'ਚ ਚੜਿਆ? ਪੰਡਾ ਮੈਂ ਕੀ ਦੇਖਿਆ, ਤਿੰਨ ਵਾਲੀ ਸੀਟ ਤੇ ਬੁੜੀ ਨਾਲ ਕੁੜੀ ਬੈਠੀ। ਤਿੰਨ ਵਾਲੀ ਸੀਟ ਤੇ ਬੁੜੀ ਨਾਲ ਕੁੜੀ ਬੈਠੀ? ਉਹ ਕੁੜੀ ਬੜੀ ਸੋਹਣੀ ਸੀ। ਕੁੜੀ ਬੜੀ ਸੋਹਣੀ ਸੀ। ਉਹ ਮੈਂ ਭੱਜ ਕੇ ਜਾ ਕੇ ਕੁੜੀ ਨਾਲ ਬਹਿ ਗਿਆ। ਓਏ ਆਰਾਮ ਨਾਲ ਸਕਦਾ ਸੀ? ਆਰਾਮ ਨਾਲ ਕਿੱਥੋਂ ਬੈਂਦਾ, ਮੈਂ ਇਹ ਕੁੜੀ ਫਸਾ ਕੇ ਨਾਲ ਬੁੜੀ ਫਸਾਵਾਂਗੇ, ਬੁੜੇ ਦਾ ਕੰਮ ਵੀ ਕਰਾਵਾਂਗੇ। ਲੈ ਵੀ ਪੰਡਾ। ਹਾਂ ਪੰਡਾ। ਇਹ ਬੱਸ ਨੇ ਝਟਕਾ ਮਾਰਿਆ। ਅੱਛਾ, ਬੱਸ ਨੇ ਝਟਕਾ ਮਾਰਿਆ? ਉਹ ਕੁੜੀ ਦੇ ਪੈਰ ਤੇ ਮੇਰਾ ਪੈਰ ਵੱਜਿਆ। ਕੁੜੀ ਦੇ ਪੈਰ ਤੇ ਤੇਰਾ ਪੈਰ ਵੱਜਿਆ? ਉਹ ਕੁੜੀ ਮੁਸਕਰਾਈ। ਓਏ ਕੁੜੀ ਮੁਸਕਰਾਈ? ਉਹ ਮੈਂ ਕਿਹਾ ਲਾਈਨ ਤੇ ਆਈ। ਮੈਂ ਕਿਹਾ ਲਾਈਨ ਤੇ ਆਈ? ਉਹ ਫਿਰ ਮੈਂ ਹੌਸਲਾ ਜਿਹਾ ਕੀਤਾ ਪੰਡਾ। ਹਾਂ ਪੰਡਾ। ਉਹ ਪੰਡਾ ਮੈਂ ਉਹਦੇ ਪੈਰ ਨਾਲ ਪੈਰ ਲਾਇਆ। ਪੈਰ ਨਾਲ ਪੈਰ ਲਾਇਆ? ਉਹ ਕੁੜੀ ਫੇਰ ਮੁਸਕਰਾਈ। ਕੁੜੀ ਫੇਰ ਮੁਸਕਰਾਈ? ਉਹ ਫਿਰ ਮੈਂ ਕੁੜੀ ਦੀ ਖੁੱਚ ਨਾਲ ਪੈਰ ਲਾਇਆ। ਕੁੜੀ ਦੀ ਖੁੱਚ ਨਾਲ ਪੈਰ ਲਾਇਆ? ਉਹ ਕੁੜੀ ਫੇਰ ਮੁਸਕਰਾਈ। ਕੁੜੀ ਫੇਰ ਮੁਸਕਰਾਈ? ਪੰਡਾ ਫਿਰ ਮੈਂ ਹੌਸਲਾ ਜਿਹਾ ਕਰਕੇ ਮੈਂ ਉਹਦੇ ਗੋਡੇ ਤੇ ਹੱਥ ਰੱਖਤਾ। ਗੋਡੇ ਤੇ ਹੱਥ ਰੱਖਦਾ? ਬਸ ਪੰਡਾ ਫਿਰ ਰੱਖਣ ਦੀ ਦੇਰ ਸੀ। ਰੱਖਣ ਦੀ ਦੇਰ ਸੀ? ਉਹਨੇ ਮੇਰੇ ਚਪੇੜ ਮਾਰੀ ਵੱਟ ਕੇ। ਪੰਡਾ ਮੈਨੂੰ ਇਹ ਗੱਲ। ਹਾਂ ਪੰਡਾ। ਤੂੰ ਉਹਦੇ ਪੈਰ ਤੇ ਪੈਰ ਰੱਖਿਆ, ਕੁੜੀ ਕੁਛ ਨੀ ਬੋਲੀ? ਕੁਛ ਨੀ ਬੋਲੀ ਪੰਡਾ। ਤੂੰ ਉਹਦੇ ਖੁੱਚ ਨਾਲ ਪੈਰ ਲਾਇਆ, ਕੁੜੀ ਕੁਛ ਨੀ ਬੋਲੀ? ਕੁਛ ਨੀ ਬੋਲੀ ਪੰਡਾ। ਜਦੋਂ ਤੂੰ ਉਹਦੇ ਗੋਡੇ ਤੇ ਹੱਥ ਲਾਇਆ, ਫਿਰ ਕੁੜੀ ਨੇ ਲੱਫੜ ਕਿਉਂ ਮਾਰਿਆ? ਪੰਡਾ ਕੀ ਦੱਸਾਂ? ਹਾਂ ਦੱਸ ਪੰਡਾ। ਉਹ ਗੋਡੇ ਥੱਲੇ ਕੁੜੀ ਦੀ ਲੱਤ ਨਕਲੀ ਸੀ। ਲੈ ਵੀ ਪੰਡਾ। ਹਾਂ ਪੰਡਾ। ਫਿਰ ਮੈਂ ਇੱਕ ਵਾਰੀ ਬੱਸ ਤੇ ਚੜਿਆ। ਫਿਰ ਛਿੱਤਰ ਖਾਦੇ ਹੋਣੇ ਆ? ਨਹੀਂ ਪੰਡਾ, ਇਸ ਵਾਰੀ ਮੈਂ ਆਪਦੀ ਜਨਾਨੀ ਨਾਲ ਸੀ। ਅੱਛਾ, ਆਪਦੀ ਵੋਟੀ ਨਾਲ ਸੀ? ਮੈਂ ਆਪਦੀ ਵੋਟੀ ਨਾਲ ਸੀ। ਆਪਦੀ ਵੋਟੀ ਨਾਲ? ਓਹ ਤੁਹਾਡੇ ਬੁੜੀ ਦੀ ਨਾਲ? ਲੈ ਵੀ ਪੰਡਾ। ਹਾਂ ਪੰਡਾ। ਰਸਤੇ 'ਚ ਅਸੀਂ ਕੀ ਦੇਖਿਆ ਦੋਵਾਂ ਨੇ? ਕੀ ਦੇਖਿਆ? ਉਹ ਟਰੱਕ ਪੁੱਠਾ ਹੋਇਆ ਪਿਆ ਸੀ। ਰਸਤੇ 'ਚ ਟਰੱਕ ਪੁੱਠਾ ਹੋਇਆ ਪਿਆ ਸੀ? ਹਾਂ ਪੰਡਾ। ਉਹ ਪੰਡਾ ਤੇਰੀ ਭਰਜਾਈ ਨੇ ਪੁੱਛਿਆ। ਤੇਰੀ ਭਰਜਾਈ ਨੇ ਪੁੱਛਿਆ? ਕਹਿੰਦੀ ਟਰੱਕ ਪੁੱਠਾ ਕਿਉਂ ਹੋਇਆ ਪਿਆ? ਟਰੱਕ ਪੁੱਠਾ ਕਿਉਂ ਹੋਇਆ ਪਿਆ? ਤੂੰ ਕੀ ਆਖਿਆ? ਮੈਂ ਕਿਹਾ ਭਾਗਵਾਨੇ, ਹਾਂ ਉਹ ਇਹ ਸੜਕ ਤੇ ਜਾਂਦੀਆਂ ਮਰੂਤੀਆਂ ਛੇੜਦਾ ਸੀ, ਟ੍ਰੈਫਿਕ ਪੁਲਿਸ ਲੈਣੇ ਉਹਦੇ ਕੰਨ ਫੜਾਏ। ਉਹ ਪੰਡਾ। ਹਾਂ ਪੰਡਾ। ਤੁਸੀਂ ਵੱਡੀ ਕੁੜੀ ਨੂੰ ਵੀ ਲਾਤਾ? ਬੜਾ ਉੱਚਾ ਲਾਤਾ ਪੰਡਾ। ਪੰਡਾ ਵਕੀਲ ਲਾਤਾ? ਨਹੀਂ ਪੰਡਾ। ਹੋਰ ਡਾਕਟਰ ਲਾਤਾ? ਨਹੀਂ ਪੰਡਾ। ਪੰਡਾ ਹੋਰ ਕੀ ਲਾਤਾ? ਪੰਡਾ ਉੱਚੇ ਖੰਬੇ ਦੀ ਤਾਰ ਨਾ ਲਾਤਾ। ਪੰਡਾ ਮੈਂ ਸੁਣਿਆ ਤੂੰ ਬੋਲੀਆਂ ਬਹੁਤ ਜਾਣਦਾ। ਬਹੁਤ ਜਾਣਦਾ ਪੰਡਾ? ਪੰਡਾ ਇੰਨੀ ਜਾਣਦਾ ਕੱਠੀ ਇਹਨਾਂ ਨੇ ਇੱਕ ਬੋਲੀ ਸੁਣਾ ਦੀਏ। ਨਹੀਂ ਪੰਡਾ, ਉਹ ਮੈਂ ਹੁਣ ਬੋਲੀਆਂ ਪਾਉਣੀਆਂ ਬੰਦ ਕਰਤੀਆਂ। ਪੰਡਾ ਖੁਸ਼ ਕਰ ਦੇ ਇੱਕ ਵਾਰੀ ਸੁਣਾ ਦੇ। ਨਹੀਂ ਪੰਡਾ, ਇੱਕ ਵਿਆਹ ਤੇ ਪੰਗਾ ਪੈ ਗਿਆ ਸੀ। ਅੱਛਾ, ਤੇਰੀ ਬੋਲੀ ਨਾਲ ਪੰਗਾ ਪੈ ਗਿਆ ਸੀ? ਬਿਲਕੁਲ ਪੰਡਾ। ਕਿਵੇਂ ਪੈ ਗਿਆ ਸੀ ਪੰਗਾ ਭੱਲਾ? ਪੰਡਾ ਮੈਂ ਬੋਲੀ ਪਾਈ। ਅੱਛਾ, ਤੂੰ ਬੋਲੀ ਪਾਈ? ਮੈਂ ਕਿਹਾ ਬਾਰੀ ਬੰਸੀ ਖੱਟਣ ਗਿਆ ਸੀ। ਬਾਰੀ ਬਰਸੀ ਖੱਟਣ ਗਿਆ ਸੀ? ਮੈਂ ਕਿਹਾ ਬਾਰੀ ਬੰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਿਉਂ? ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਿਉਂ? ਭੰਗੜਾ ਤਾਂ ਸੱਜਦਾ ਜੇ ਨੱਚੇ ਮੁੰਡੇ ਦਾ ਪਿਓ। ਭੰਗੜਾ ਤਾਂ ਸੱਜਦਾ ਜੇ ਨੱਚੇ ਮੁੰਡੇ ਦਾ ਪਿਓ। ਪੰਡਾ ਚਰੋਲੇ ਵਾਲੀ ਕੋਈ ਗੱਲ ਹੋਈ? ਉਹ ਪੰਡਾ ਅੱਧਾ ਪਿੰਡ ਖੜਾ ਹੋ ਕੇ ਨੱਚਣ ਲੱਗ ਪਿਆ। ਪੰਡਾ ਮੈਂ ਸੁਣਿਆ ਤੂੰ ਵਕਾਲਤ ਵੀ ਕਰਦਾ ਰਿਹਾ। ਪੰਡਾ ਬਹੁਤ ਵਕਾਲਤ ਕੀਤੀ। ਫਿਰ ਵਕਾਲਤ ਛੱਡ ਕਿਉਂ ਦਿੱਤੀ? ਪੰਡਾ ਪੁੱਛ ਨਾ, ਤੇਰੇ ਵਰਗਿਆਂ ਤੋਂ ਮੇਰੀਆਂ ਖੁਸ਼ੀਆਂ ਜਰੀਆਂ ਨਹੀਂ ਗਈਆਂ। ਪੰਡਾ ਮੈਂ ਸੁਣਿਆ ਤੂੰ ਪੈਸੇ ਵੀ ਲੈਂਦਾ ਸੀ, ਕੇਸ ਵੀ ਬਿਲਕੁਲ ਮੁਫਤ ਲੜਦਾ ਸੀ। ਬਿਲਕੁਲ ਮੁਫਤ ਲੜਦਾ ਸੀ ਪੰਡਾ। ਪੰਡਾ ਤੂੰ ਕਾਰਾਂ ਖਰੀਦੀਆਂ, ਕੋਠੀਆਂ ਪਾਲੀਆਂ, ਮਹਿਲ ਬਣਾ ਲਏ, ਪੈਸੇ ਕਿਸੇ ਤੋਂ ਲੈਂਦਾ ਨਹੀਂ ਸੀ, ਫਿਰ ਤੇਰੇ ਕੋਲ ਕਮਾਈ ਕਿੱਥੋਂ ਹੋਣ ਲੱਗ ਪਈ? ਉਹ ਪੰਡਾ ਮੈਂ ਦੂਜੀ ਪਾਰਟੀ ਤੋਂ ਪੈਸੇ ਲੈ ਲੈਂਦਾ ਸੀ। ਮੋਟਰਸਾਈਕਲ ਕਿੱਥੇ? ਬਾਰੀ ਬਰਸੀ ਖੱਟਣ ਗਿਆ ਸੀ, ਖੱਕੇ ਲਿਆਂਦਾ ਲੱਡੂ। ਕੱਪੜੇ ਧੋਂਦੀ ਨੂੰ ਅੱਕ ਮਾਰ ਗਿਆ ਲੱਡੂ। ਕਿਵੇਂ ਚੇਲੋ ਤਾਈ? ਡਾਕੂ, ਉਹ ਮੈਂ ਤੈਨੂੰ ਪਿਸਤੌਲ ਦਿੱਤਾ ਸੀ ਵੀ ਇਹਨੂੰ ਤੇਲ ਦੇ ਦੇ। ਜਨਾਬ ਉਹਦਾ ਮੈਂ ਤੇਲ ਦੇ ਕੇ ਤੂੰ ਪਰ ਜਵਾਕ ਸਾਡੇ, ਅਸੀਂ ਜੰਮੇ ਤੇ ਹੋਰ ਵੀ ਜੰਮਾਂਗੇ,
तेरा ढिड दुखदा है? ओ दस तेनू दिना तू भी कही जाना है? बस तू मैनू दिना मैं भी कही जाना है? पोते दिया पुत्रा है की कही जाना है? आ की करी जाना? ए योगा चल रहा है, योगा आप परजाई करे है नी? ना तू सारा परजाई तो लता कटाऊंगा। वेखी कि मेनू अद भी झले ना छड़ जावी। जट दे पुत्तना यारी लाइए, अजे भी डरी जानी है। कोई बुक्की की टेंशन है? थप्पड़ मारू साले दे। लेंगो लेंगो परे हट। हां हां मैं पागल हो गया, मैं पागल हो गया। की लेना है जी? ਭਾਵੇਂ ਜ਼ਹਿਰ ਦੇ ਦੇ ਕਿ ਤੈਂ ਦੋ ਤਿੰਨ ਵਿਆਹ ਕਰਵਾ ਲਏ ਤਾਂ। ਓ ਪਲੀਜ਼ ਰਾਜ। ਮਾਂ ਜੀ ਖੜਾ ਹੋ ਤੇ ਦਫਾਓ ਮੇਰੇ ਚੱਲ ਚੋ। ਓ ਕੀ ਹੋਇਆ ਯਾਰ, ਦੱਸਦਾ ਸੀ ਕੀ ਦੁਖਦਾ? ਜਨਾਬ ਅਸੀਂ ਸਿਟੀਆਂ ਦੀ ਸਿਟੀ ਮਰੀਏ ਨੇ ਰੁਕਦੀ ਨੀ। ਓ ਮਾਈ ਤੂੰ ਇਸ ਬੋਟ ਨੂੰ ਕਿਹੜੇ ਚੋਰਸ ਤੇ ਪਾਈ ਹੋਣੀ ਹੈ? ਤੈਨੂੰ ਪਤਾ ਨੀ ਮੈਂ ਕੱਲ੍ਹ ਫੁੱਲ ਗਿਆ ਵਿਆ। ਨਾਲੇ ਆਏ ਆ ਜੀ, ਹੁਣ ਮੈਨੂੰ ਰਸਤੇ ਰੁਸਤਿਆਂ ਦਾ ਕਿੱਥੋਂ ਪਤਾ ਲੱਗੇ? ਮੈਂ ਤਾਂ ਦਵਾਈ ਲੈਣ ਚੱਲੀ ਸਾਂ, ਤੇ ਫਿਰ ਜਿਹੜਾ ਦਵਾਈ ਲੈਣ ਜਾਂਦਾ ਹੋਇਆ ਉਹਨੂੰ ਕਾਹਨੂੰ ਪਤਾ ਲੱਗਦਾ ਵੀ ਇਹ ਚੋਰ ਰਸਤਾ ਕਿ ਸ਼ਰੀਫਾਂ ਦਾ ਕਿ ਬਦਮਾਸ਼ਾਂ ਦਾ? ਤੇ ਨਾ ਯਾਨੀ ਵੀ ਅੱਜ ਲੱਗਿਆ ਹੋਇਆ ਮੇਰੇ ਇਹ ਦਿਮਾਗ 'ਚ ਆਇਆ ਕਿ ਮੈਂ ਤਾਂ ਦਵਾਈ ਲੈਣ ਜਾਣੀ ਸੀ ਕਿ ਮੈਨੂੰ ਕੁਛ ਨਹੀਂ ਸੁੱਝਿਆ। ਠੀਕ ਹੈ, ਕਾਗਜ਼ ਦਿਖਾ ਦੇ। ਹਲੋ ਹਲਦਾ ਸਾਹਿਬ, ਚੈੱਕ ਕਰੋ ਇਹਨੂੰ। ਆਹੋ ਸੱਚ, ਮੈਂ ਯਾਦ ਕਰਾ ਦਿਆਂ, ਇਹ ਜਿਹੜਾ ਬੋਲਟ ਆ ਨਾ ਇਹ ਉਹ ਨੱਥੂ ਘਮਿਆਰ ਦਾ, ਹੁਣ ਯਾਦ ਆਇਆ ਮੇਰੇ। ਆਹ ਫੋਟੋ ਕਿਹੋ ਜਿਹੀ ਆ? ਇਹ ਆਏ ਆ ਨਾ ਵੀ ਫੋਟੋ ਇਹਦੀ, ਇਹ ਜਵਾਨੀ ਵੇਲੇ ਦੀ ਹੈ ਤੇ ਉਹ ਥੋੜਾ ਜਿਹਾ ਸੰਗਦਾ ਸੀ ਤਾਂ ਇਹ ਫੋਟੋ ਹੋ ਗਈ। ਹੋਰ ਹੁੰਦੀ ਨਹੀਂ ਨਾ ਪਹਿਲਾਂ ਦੀ ਹੈ। ਮਾਈ ਤੇਰਾ ਹੈਲਮਟ ਕਿੱਥੇ ਆ? ਬੇ ਥੱਲੇ ਵੇਖ, ਇਹ ਫੋਰ ਵੀਲਰ ਹੈ। ਬੇਬੇ ਹੁਣ ਨਾ ਮੇਰੇ ਵਿਆਹ ਦੀ ਤਿਆਰੀ ਆਪਾਂ ਸ਼ੁਰੂ ਕਰੀਏ, ਨਹੀਂ ਤਾਂ ਸੇਠ ਨੇ ਨਾ ਚਿੰਕੀ ਦਾ ਵਿਆਹ ਜਲਦੀ ਜਲਦੀ ਹੋਰ ਕਿਤੇ ਕਰ ਦੇਣਾ। ਉਹ ਤਾਂ ਠੀਕ ਹੈ, ਪਰ ਐਂ ਆ ਨਾ ਵੀ ਵਿਆਹ ਦੀ ਜਿਹੜੀ ਇੱਜ਼ਤ ਹੁੰਦੀ ਹੈ ਨਾ ਉਹ ਹੁੰਦੀ ਹੈ ਆਨੰਦ ਕਾਰਜ 'ਤੇ, ਅਤੇ ਆਨੰਦ ਕਾਰਜ 'ਤੇ ਇੱਜ਼ਤ ਤਾਂ ਬਣੂ ਜੇ ਪਿਓ ਹੋਵੇ। ਪਹਿਲਾਂ ਤੂੰ ਕਿਸੇ ਆਪਦੇ ਪਿਓ ਦਾ ਪ੍ਰਬੰਧ ਕਰ। ਕਿਉਂ ਨਾ ਬੇਬੇ, ਆਪਾਂ 2 ਘੰਟਿਆਂ ਵਾਸਤੇ ਕੋਈ ਪਿਓ ਕਿਰਾਏ 'ਤੇ ਲੈ ਆਈਏ। ਹੈਂ ਕਿਰਾਏ 'ਤੇ ਕਿਉਂ ਲਿਆਉਣਾ? ਮੈਂ ਤਾਂ ਕੋਈ ਪੱਕਾ ਹੀ ਬਣਾਉਣ ਨੂੰ ਫਿਰਦੀ ਹਾਂ। ਆਹੋ ਇੱਜ਼ਤ ਸਾਡੀ ਪੱਕੇ ਪਿਆਉਣ ਵਾਲੀ ਬਣੂਗੀ। ਉਹ ਮਾਂ ਲੱਗਦਾ ਤੇਰੀ ਚੌਥੇ ਵਿਆਹ ਦੀ ਤਿਆਰੀ ਆ। ਤੇ ਫਿਰ ਕੀ ਹੋ ਗਿਆ, ਜੇ ਮੇਰੀ ਉਮਰ ਕਿਹੜੀ ਹੈ? ਬਸ 16 ਸਾਲਾਂ ਤੋਂ ਕੁਛ ਹੀ ਉੱਤੇ ਆ। ਬਸ 16 ਸਾਲ ਤੋਂ 30 ਵਰੇ ਉੱਤੇ ਆ। 16ਵਾਂ ਸਾਲ ਤੈਨੂੰ 3ਜੀ ਵਾਰ ਪੂਰਾ ਹੋਣ ਵਾਲਾ ਰਕਾਨੇ। ਬੇ ਚੰਦਰੋ, ਤੁਸੀਂ ਹਰ ਵਾਰੀ ਆਪਦੀ ਸੋਚਦੇ ਹੋ, ਤੁਸੀਂ ਕਿਹੜਾ ਮੇਰਾ ਘਰ ਵਸਣ ਦੇਣਾ? ਉਹ ਇਸ ਤੋਂ ਪਹਿਲਾਂ ਤੇਰੇ ਕਾਰਜ ਤੇ ਰਾਜੂ ਦੇ ਕਾਰਜ ਦਾ ਮੂਰਤ ਇੱਕੋ ਦਿਨ ਨਿਕਲੇ। ਓਏ ਕੀ ਕਾਵਾ ਰੌਲੀ ਪਾ ਰੱਖੀ ਹੈ, ਗੱਲ ਨਹੀਂ ਬਾਤ ਨਹੀਂ, ਮੈਨੂੰ ਹੀ ਪਤਾ ਲੱਗੇ ਕੁਛ। ਆਹ ਤਾਂ ਆਪਣੇ ਬਾਪੂਆਂ 'ਚੋਂ ਲੱਗਦਾ। ਓਏ ਸਾਹਮਣੇ ਆਪਦੀ ਹੀਰ ਨੂੰ, ਓਏ ਕਿਸੇ ਨਵੇਂ ਖੇੜੇ ਦੀ ਭਾਲ ਵਿੱਚ ਲੱਗਦੀ ਆ। ਓਏ ਬੇ ਤੂੰ ਫੇਰ ਆ ਗਿਆ, ਤੈਨੂੰ ਪਤਾ ਸੀ ਇੱਥੇ ਕੰਮ ਕਰਨਾ ਪਊਆ ਤੇ ਫਿਰ ਭੱਜਣ ਦੀ ਕੀ ਲੋੜ ਸੀ ਡੰਗਰਾ? ਓਏ ਮੈਂ ਕਿਹਾ ਕਮਲ ਕੇ, ਉਹ ਮੈਂ ਕਿਹਾ ਪਹਿਲਾਂ ਵਾਲੀ ਗੱਲ ਨਹੀਂ ਰਹੀ, ਹੁਣ ਮੈਂ ਬਹੁਤ ਕਮਾਈ ਕਰਕੇ ਲਿਆ, ਆ ਵੇਖ ਲਹਿਰਾ ਬਹਿਰਾ ਲੱਗ ਜਾਣੀ ਆ। ਤੂੰ ਤਾਂ ਬੜਾ ਸਿਆਣਾ ਨਿਕਲਿਆ, ਪਹਿਲੇ ਮਰ ਜਾਂਦਾ। ਲੈ ਅਮਲੀ ਵੀ ਆ ਗਿਆ। ਓਏ ਸਾਲਾ ਅਮਲੀ, ਕਿੱਧਰੋਂ ਆ ਗਿਆ ਸੇਵੀਆਂ ਜਨੂਨ ਪਾਉਣ? ਓਏ ਤੂੰ ਕਿੱਧਰੋਂ ਆ ਗਿਆ, ਤੇ ਤਾਂ ਪੁਰਾਣੀ ਦਵਾਈ ਵਾਂਗੂ ਡੇਟ ਹੀ ਟੱਪ ਗਈ। ਮੇਰੀ ਡੇਟ ਤਾਂ ਸ਼ੁਰੂ ਹੀ ਹੁਣ ਹੋਈ ਆ, ਤੈਨੂੰ ਮੈਂ ਦੱਸਾਂ, ਮੈਂ ਵੀ ਫਿਲਮ ਫੈਕਟਰੀ ਦਾ ਪ੍ਰਧਾਨ ਆ, ਉਹ ਕੋਈ ਨਿੱਕੀ ਮੋਟੀ ਚੀਜ਼ ਨਹੀਂ। ਦੱਸੋ ਬੇ, ਬੰਦੇ ਦੇ ਪੁੱਤ ਬਣ ਕੇ ਆਪਦਾ ਆਪਦਾ ਕੰਮ ਕਰੋ, ਰੋਟੀਆਂ ਪਕਾਓ, ਭਾਂਡੇ ਮਾਂਜੋ, ਬੌਕਰ ਮਾਰੋ, ਹੈ ਜਾਓ, ਤੈਨੂੰ ਤਾਂ ਰਸੋਈ ਦੇ ਵਿੱਚ ਘੋਟਾ ਤਿਆਰ ਕੀਤਾ ਪਿਆ ਮੇਰਾ, ਚਲੋ। ਲੈ ਹੁਣ ਆ ਗਿਆ। ਅਤਰੋ, ਉਹ ਅਤਰੋ ਮੈਨੂੰ ਦੱਸ ਜੂਠੇ ਭਾਂਡੇ ਕਿੱਥੇ ਪਏ ਆ, ਮੈਂ ਸਾਫ਼ ਕਰਾਂ, ਨਾਲੇ ਸਾਰਾ ਘਰ ਦਾ ਹੁਣ ਕੰਮ ਨਾ ਮੈਥੋਂ ਕਰਵਾ ਲਿਆ ਕਰ ਤੂੰ। ਤੇ ਹੁਣ ਤਾਈ ਤੂੰ ਕਿੱਥੇ ਮਰ ਗਿਆ ਸੈਂ? ਮੈਂ ਪੇਕੇ ਬੇਬੇ ਕੋਲੇ ਗਿਆ ਸੀ ਤੇ ਹੁਣ ਇੱਥੇ ਧੱਕੇ ਖੜਾ ਹੈ। ਅਤਰੋ ਆਪਣੀ ਬੇਬੇ ਮਰ ਗਈ ਹੈ। ਨੀ ਮੈਂ ਮਰ ਜਾ ਬੇ, ਤਾਂ ਬਹੁਤ ਮਾੜੀ ਗੱਲ ਹੋਈ। ਅਤਰੋ ਹੁਣ ਤੂੰ ਹੀ ਮੇਰੇ ਘਰ ਵਾਲੀ ਹੈ, ਤੂੰ ਹੀ ਮੇਰੀ ਮਾਲਕ ਹੈ, ਤੂੰ ਹੀ ਮੇਰਾ ਸਾਰਾ ਕੁਛ ਹੈ ਤੇ ਤੂੰ ਹੀ ਮੇਰੀ ਬੇਬੇ ਹੈ।
मोटरसाइकिल किथे बारी बरसी खटने गया सी खके लंदा लड्डू आए आए कपड़े तोंदी नु अक मार गया लड्डू किवें है चैलो ताई टोल जगीरो दा दस दुच्ची दिया मैं लत्ता बाड़ दियांगी डार्लिंग व्हाट्स लत्ता बाड़ चू ओए कहंदी आ भी अंदर चलो अंदर पंजीरी लाके खोनी हुंदी है तुसी किद्दां कमाउंदे हो गल सुन वे जवाक साडे असी जम्मे ते होर भी जम्मांगे तेरा ढिड दुखदा है ओ दस तेनू दिना तू भी कही जाना है बस तू मैनू दिना मैं भी कही जाना है ओते दे आ पुत्रा ए की कही जाना है ओया की करी जाना ए योगा चल रहा है योगा अ परजाई कर रहा नहीं ना तू सारा परजाई तो लत्ता कटाउंदा है ਵੇਖੀ ਕਿਤੇ ਮੈਨੂੰ ਅੱਧ ਵੀ ਚਲੇ ਨਾ ਛੱਡ ਜਾਵੀਂ ਜੱਟ ਦੇ ਪੁੱਤ ਨਾਲ ਯਾਰੀ ਲਾਈਏ ਅਜੇ ਵੀ ਡਰੀ ਜਾਨੀ ਕੋ ਬੁੱਕੀ ਕੀ ਟੈਨਸ਼ਨ ਹੈ ਥੱਪੜ ਮਾਰੂ ਸਾਲੇ ਦੇ ਲੈਂਬੋ ਲੈਂਬੋ ਫਰੇ ਹਟ ਹਾਂ ਹਾਂ ਮੈਂ ਪਾਗਲ ਹੋ ਗਿਆ ਕੀ ਲੈਣਾ ਹੈ ਜੀ ਭਾਵੇਂ ਜ਼ਹਿਰ ਦੇ ਦੇ ਕਿ ਤੈਂ ਦੋ ਤਿੰਨ ਵਿਆਹ ਕਰਵਾ ਲੇ ਤਾਂ ਓ ਪਲੀਜ਼ ਰਾਜ ਮਾਂ ਜੀ ਫੜਾ ਹੋ ਤੇ ਦਫਾਓ ਮੇਰੇ ਚੱਪ ਚੋਂ ਓ ਕੀ ਹੋਇਆ ਯਾਰ ਦੱਸਦਾ ਸੀ ਕੀ ਦੁਖਦਾ ਪਾਗਲ ਹੋ ਗਿਆ